लापरीत। हाँ जी मम्मी। उरिया बारे। उरिया जो बाहर करनी पता किन्नी है। एक दाना खा पी के ना यूज करके समान सारा इतनी सुट दें मेरे कि बाहर तो रख दिया करो। की करी जानी है? कुछ नहीं मम्मी, इतने बह लो एसी लगे हो, बाहर की करोगे इतनी गर्मी च? मैं ये लाइट की कदम बंद कर रखी है। 2 मिनट बाद ऑटोमेटिक अपने आप बंद हो जाती है लाइट। अच्छा हाँ। मेरी गल सुन, नहीं एसी ना इना लाया कर, बिल भरना औखा हो जाऊगा, दस कौन भरूगा इना बिल? ले हुण बंदा बिल तो डरदा, अच्छा गर्मी च मर जाए। मम्मी तुसीं तां कमाल ही करदे हो, हर बार एसी तां भरदे मिल, ऐतकी भी दसीए भरांगे। नहीं एसी ला के हड पैर भी थोथे हो जाणगे, कम दे भी नहीं रहने, कदे तू ही दुखण लग गई, कदे दुखिया करनगे लत्तां। मम्मी सारा कम नबेड़ के ना फिर एसी लाउनी है 2 घंटे, दोपहरे दोपहरे तो सोनी है, बाहर तां आप रात नूं तां कूलर के पैने आ। नहीं चल ठीक है, तू तो ऊं चढ़ जांगी बाद दे बरोले मंगू। हां दस। चल मम्मी हाक तां दे मारी सी, चल मैं दस दिनी आ। हां मेरी गल सुन मम्मी, जो सवेरे मैं पानी भरदी सी ना टूटी तो, हां ते प्रीतो लंघी सी गली विच दी। प्रीतो? हां। नहीं कोई काम धंधे गई होनी किसे पासे? मम्मी पूरी गल तो सुन लिया कर। हां सुना। मम्मी ओदी ना लाइनर जिहड़ा सूट पाया सी, जिहड़े अजकल ही चल रहे रंग बिरंगे जे लैणा वाले, काफी ट्रेंड चल रखे कुड़ियां ने, कसा रखिया बाबा के। मैं सोचती सी कि मम्मी मैनू भी एक सूट लिया के दे देना, ओहे जा ना। हुण तू प्रीतो दी रीस करेगी, ओदा की है, ओ तां नित नवां पाउंदी है, सवेरे होर हुंदा, दुपहरे होर हुंदा, शाम नूं होर हुंदा, आपदे घर कणी देख के गल करिया करदे, किसे दी रीस नहीं करिया करदे। अच्छा एसी लवाउणा मेरे तां तुसीं ने सोचिया नहीं हैगा वी चादर देख के पैर पसारो? नहीं एसी च सारा टब्बर पैंदा, केड़ा कली मैं पैनी आ। नाले मेरी गल सुन, कपड़िया का की है ने पाउन नू, बथेरे है ने रिवाज दा, की है अज हैगा कल नू फेर ओही बेरवाजा हो जूगा, है नहीं तेरे लवे पहला कपड़े? मम्मी मैनू ता ना साल हो गया इस घर च ब्याही नू, तू ता ना ओही काम करदी सस्सा वाले, जे मेरी आपदी मां हुंदी ना मैनू मिंट च रिवाज वाला सूट दवा दिंदी। नहीं नमारी नू तेरी नुसान नहीं आउंदा, इन्ने सूट पए ने, जदों धोण लगदी उदों नहीं बारी पैंदी, जदों प्रेस करदी उदों 2 दिनां च कित्थों कपड़िया ते प्रेस हुंदी। मम्मी फिर उहनां च ते मैं इंस्टाग्राम ते फोटो पा रखियां ने, हुण दुबारे दुबारे किवें पावां? इक्का थोड़े इंस्टाग्राम ने खादे, जदों भी कोई वीडियो बनाउणी है तां भी नवां सूट चाहीदा, जे कोई फोटो अपलोड करनी है तां भी नवां सूट चाहीदा। नहीं इसे वास्ते सूट समाउणी है तुसीं? तुसीं मैनूं समाउणा नहीं सूट? ठंड रख कोई ना, लिया दांगे हले। मम्मी हले नहीं, ओदे लोक कुड़ियां ने कसा भी रखे नेगे, ओदे नु ट्रेंड वग जू सारा, मैं एक भी रील नहीं पाई। ना मेरी गल सुन, जेड़े सूटा ना ट्रेंड वग गया फिर ओ पा के तैं की करना है? लोकां ने तो कसाता पापा, हुण आपां जेड़ा कोई नवां रिवाज दा हुण ओ कपड़ा लिया मांगे सारा ना पहला। तुसी हाल में कई कहले हुणे मैनूं, इक साल हो गया सुणदी नूं मैनूं, मैनूं तां पता नहीं हैगा, मैं तां प्रीतो वाले वर्गा सूट लै के आऊंगी। नहीं चल कोई ना लिया मांगे, मैं तां पता नहीं की कम आई थी, मैनूं भी भुलाता तैं तां। ਇਹ ਮੇਰੀ ਸੱਸ ਨੇ ਨਾ ਮੈਨੂੰ ਕਦੇ ਨਹੀਂ ਸੂਟ ਲਿਆ ਕੇ ਦਿੱਤਾ ਹੈਗਾ, ਮਾਂ ਦੀਦੀ ਨੇ ਆਪ ਤਾਂ ਨਾ ਭਾਂਡ ਭੇਲੇ ਪਾਉਂਦੀ ਹੈ, ਨਾਲੇ ਮੇਰੇ ਤੋਂ ਉਮਰ 'ਚ ਵੱਡੀ ਆ, ਮੈਨੂੰ ਕਹਿੰਦੀ ਜੇ ਟ੍ਰੈਂਡ ਚੱਲੂਗਾ ਨਾ ਮੈਂ ਉਦੋਂ ਲਿਆਵਾਂਗੇ, ਸਾਲ ਹੋ ਗਿਆ ਐਂ ਕਰਦੀ ਨੂੰ, ਮੈਂ ਤਾਂ ਨਾ ਪ੍ਰੀਤੋ ਕੋਲੇ ਜਾਂਦੀ ਹੈਗੀ। ਹਾਂ ਨਾਲੇ ਸੂਟ ਦੇਖ ਕੇ ਆਊਂਗੀ ਕਿਹੜੇ ਕਿਹੜੇ ਕਲਰ ਲੈ ਕੇ ਆਈ ਹੈ, ਉਦੋਂ ਵੀ ਸੋਹਣੇ ਲੈ ਕੇ ਆਊਂਗੀ, ਇਹਦਾ ਬੋਲੀਏ ਜਾਊਗੀ। ਏਸੀ ਲਵਾਉਣ ਵੇਲੇ ਤੈਨੂੰ ਪੈਸੇ ਦਿਖੇ ਨਹੀਂ ਹੈਗੇ, ਮੇਰੇ ਸੂਟਾਂ ਵਾਲੇ ਮੱਛੀ ਜਾਂਦੀ ਆ। ਲੈ ਗਰਮੀ 'ਚ ਸੁੱਤੇ ਪਏ ਆ ਵਰਿੰਦਰ, ਗਰਮੀ ਚ ਕਾਹਨੂੰ ਪਏ ਅੰਦਰ ਵਗ ਜੂ, ਏਸੀ ਲੱਗਿਆ ਪਿਆ। ਉਹ ਲੈ ਮੈਂ ਅੰਦਰ ਕਿਵੇਂ ਜਾਂਦਾ, ਆਪ ਤਾਂ ਕੁੰਡਾ ਲੈ ਕੇ ਬਹਿ ਗਈ। ਤੁਸੀਂ ਜਮਾਈ ਕਮਾਲ ਕਰਦੇ ਹੋ ਮਾਂ ਪੁੱਤ, ਹੈ ਪਹਿਲਾਂ ਤੁਹਾਡੀ ਮੰਮੀ ਕਹੀ ਜਾਂਦੀ ਹੈ ਮੈਨੂੰ, ਮੇਰੇ ਸੂਟਾਂ ਵਾਲੇ ਤਾਂ ਸਾਰਾ ਟੱਬਰ ਰੋਂਦਾ, ਜਦੋਂ ਏਸੀ ਲਵਾਇਆ ਸੀ ਉਦੋਂ ਤੁਹਾਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਇੰਨੇ ਪੈਸੇ ਲੱਗਣਗੇ ਇੰਨੇ ਲੱਗਣਗੇ। ਉਹ ਚੱਲ ਕੋਈ ਨਾ, ਮੈਂ ਤਾਂ ਮਾਂ ਦੇ ਸੁੱਖ ਨੂੰ ਲਵਾਇਆ ਸੀ, ਹੋਰ ਕੀ। ਅੱਛਾ ਮੇਰੀ ਕੋਈ ਵੈਲਿਊ ਨਹੀਂ? ਉਹ ਫਿਰ ਤੂੰ ਵੀ ਤਾਂ ਬੈਠੇਂਗੀ, ਹੁਣ ਗੱਲੀ ਮਾਂ ਵਾਸਤੇ ਥੋੜੀ ਲਵਾਇਆ। ਤੁਹਾਡੇ ਵਾਸਤੇ ਵੀ ਲੱਗਿਆ, ਸਾਰੇ ਟੱਬਰ ਵਾਸਤੇ ਏਸੀ ਲੱਗਿਆ ਹੋਇਆ, ਤੁਸੀਂ ਵੀ ਅੰਦਰ ਬਹਿ ਜਾ ਕਰੋ। ਮੈਨੂੰ ਮੈਂ ਐਂ ਕਹਿੰਦੀ ਸੀ ਕਿ ਮੈਨੂੰ 5,000 ਰੁਪਏ ਚਾਹੀਦਾ ਸੀ। ਕਿਉਂ? ਸੂਟ ਲੈ ਕੇ ਆਉਣੇ ਸੀ। ਉਹ ਲੈ ਤੂੰ ਤਾਂ ਹਾਏ ਹਫਤੇ ਕਹਿ ਦਿੰਦੀ ਆ ਮੈਂ ਸੂਟ ਲੈ ਕੇ ਆਉਣਾ, ਸੂਟ ਲੈ ਕੇ ਆਉਣਾ। ਅੱਛਾ ਮੈਂ ਤਾਂ ਹਾਏ ਹਫਤੇ ਕਹਿ ਦਿੰਦੀ ਆ, ਕਦੇ ਦਵਾਇਆ ਵੀ ਮੈਨੂੰ ਸੂਟ? 1 ਸਾਲ ਹੋ ਗਏ ਵਿਆਹ ਕਰਵਾ ਕੇ ਆਈ ਨੂੰ, ਆਹੀ ਪੁਰਾਣੇ ਚ ਪਾਈ ਫਿਰਦੀ ਆ। ਆਹੋ ਅੰਦਰ ਅਲਮਾਰੀ ਭਰੀ। ਚੱਲ ਮੇਰੀ ਗੱਲ ਸੁਣ, ਕਿੰਨੇ ਰੁਪਏ ਚਾਹੀਦੇ ਨੇ? 5,000 ਚਾਹੀਦਾ। ਮੈਂ ਤਾਂ ਨਾ ਜਿਹੜੇ ਰਿਵਾਜ ਚੱਲਿਆ ਹੋਇਆ ਟ੍ਰੈਂਡ ਵਾਲੇ ਸਾਰੇ ਸੂਟ ਲੈ ਕੇ ਆਉਣੇ ਲੈਣਾ ਸੀ ਵਾਲੇ। ਯਾਰ 5,000 ਕਿੱਥੇ ਆ ਮੇਰੇ ਕੋਲ, ਤੂੰ ਆਪ ਸੋਚ ਨਾ ਲੱਭਰੀ, ਤੇ 5,000 ਕਿੱਥੇ ਆ ਹੁਣ ਸਾਰੇ? ਅੱਛਾ ਅੱਛਾ ਅੱਛਾ, 40,000 ਰੁਪਏ ਕਮਾਉਣੇ ਜਿਹੜਾ ਮਹੀਨੇ ਦਾ ਉਹ। ਉਹ ਲੈ 40,000 ਹੋਣਾ ਥੋੜੀ ਆ, ਹੁਣ ਏਸੀ ਵੀ ਕਿਨੇ ਦਾ ਲੈ? 42,000 ਤਾਂ ਤੈਨੂੰ ਲਵਾ ਲੈ। ਮੈਨੂੰ ਨਹੀਂ ਪਤਾ ਹੈਗਾ, ਮੈਨੂੰ 5,000 ਰੁਪਏ ਦੇ ਦਿਓ ਠੀਕ ਹੈ। ਆ ਪ੍ਰੀਤ ਦੇਖ ਲਓ, ਉਹਦੇ ਘਰ ਵਾਲਾ ਕਿੰਨੇ ਸ਼ੌਕ ਪੂਰਦਾ, ਉਹਦੇ ਰੋਜ਼ ਗਲੀ 'ਚ ਜਾਣ ਜਾਣ ਕੇ ਨਾ ਪੌਂਚੇ ਚੱਕ ਚੱਕ ਕੇ ਦਿਖਾ ਕੇ ਜਾਂਦੀ ਹੈ ਵੀ ਮੈਂ ਨਵਾਂ ਸੂਟ ਸਵਾਇਆ। ਅੱਛਾ ਵੀ ਨਹੀਂ ਕੋਈ, ਤੂੰ ਆਪ ਸੋਚ। ਨਹੀਂ ਸਵਾਉਣਾ,
ਕੋਈ ਨਾ ਜਦੋਂ ਪੈਸੇ ਆ ਗਏ ਆਪੇ ਤੈਨੂੰ ਕਹਿ ਦੂੰਗਾ ਜਦੋਂ ਦਾ ਕੋਈ ਮਤਲਬ ਨਹੀਂ ਹੈਗਾ ਠੀਕ ਹੈ ਮੈਂ ਹੁਣ ਪ੍ਰੀਤੋ ਕੋਲੇ ਜਾਂਦੀ ਸੀਗੀ ਤੁਹਾਨੂੰ ਦੇਖ ਕੇ ਖੜ ਗਈ ਮੈਂ ਚੱਲ ਪਹਿਲਾਂ ਤੁਹਾਡੀ ਪਰਮਿਸ਼ਨ ਲੈ ਲਾਂ ਉਪਰ ਪਰਮਿਸ਼ਨ ਤਾਂ ਮੈਂ ਲਈ ਨਹੀਂ ਕਦੇ ਨਾ ਕਦੇ ਮੈਂ ਪਿੰਡ ਲਈ ਸੀ ਨਾ ਉਰੇ ਲਵਾਂ ਉਹ ਚੱਲ ਫਿਰ ਵੀ ਜਦੋਂ ਪੈਸੇ ਆ ਗਏ ਮੈਂ ਤੈਨੂੰ ਕਿਹਾ ਮੈਂ ਆਪੇ ਦਵਾ ਲਿਆਉਂ ਹੁਣ ਮੇਰੇ ਕੋਲ ਨਹੀਂ ਹੈਗੀ ਮੈਂ ਕੀ ਕਰਾਂ ਕੋਈ ਗੱਲ ਨਹੀਂ ਹੁਣ ਏਟੀਐਮ ਦੇ ਦਿਓ ਮੈਂ ਆਪੇ ਕਢਵਾ ਲੂੰਗੀ ਜੇ ਕੈਸ਼ ਨਹੀਂ ਹੈਗਾ ਤਾਂ ਮੈਂ ਜਾਨੀ ਆ ਪ੍ਰੀਤ ਕੋਲੇ ਤੇ ਕਲਰ ਦੇਖ ਕੇ ਆਉਂਦੇ ਆ ਕਿਹੜੇ ਕਿਹੜੇ ਚੱਲੇ ਹੋਏ ਅੱਜ ਕੱਲ ਟ੍ਰੈਂਡ ਚ ਚਲੋ ਕੋਈ ਨਾ ਦੇਖ ਲਿਆ ਤੂੰ ਫਿਰ ਦੱਸ ਦੇ ਮੈਨੂੰ ਆ ਕੇ ਦੇਖੀ ਜੀ ਕੋਕੋ ਹੈ ਜੀ ਕੋਕੋ ਦੇ ਬੱਚੇ ਇਹ ਦੋ ਜਣੇ ਕੰਜੂਸ ਮੱਖੀ ਜੂਸ ਨੇ ਅੱਜ ਤਾਂ ਆਪੇ ਦੇ ਨਾਲ ਕਬੀਲ ਦਾ ਵੀ ਪਤਾ ਕਿੰਨੀ ਦੇਖਣੀ ਪੈਂਦੀ ਹੈ ਕੱਲੇ ਸ਼ੂਟਾਂ ਦੇ ਥੋੜੀ ਪੈਸੇ ਲਾਉਣੇ ਹੁੰਦੇ ਆ ਇਹਦਾ ਸਾਰਾ ਟੱਬਰਾ ਹੀ ਪਕਾਈ ਮਾਰੀ ਜਾਊਗਾ ਮੈਂ ਤਾਂ ਉਹਦੇ ਸ਼ੌਕ ਪੂਰੇ ਕਰਨੇ ਹੀ ਨੇ ਲੈ ਪ੍ਰੀਤਾ ਤੂੰ ਤੂੰ ਕਿੱਥੇ ਜੱਲੀ ਮੈਂ ਤੇਰੇ ਕੋਲ ਆਈ ਸੀ ਨਹੀਂ ਮੈਂ ਵੀ ਤੇਰੇ ਕੋਲੇ ਆਉਂਦੀ ਸੀ ਚਲ ਆ ਜਾ ਇਸੀ ਚ ਬੈਠ ਕੇ ਕਰਦੇ ਆ ਗੱਲ ਆ ਜਾ ਆ ਜਾ ਲੈ ਆ ਜਾ ਇਹ ਇਸੀ ਵੀ ਲਵਾ ਲੈ ਤੂੰ ਮੈਂ ਤਾਂ 4-5 ਦਿਨ ਹੋ ਗਏ 43000 ਦਾ ਹੈ ਪੂਰਾ ਅੱਛਾ ਹੋਰ ਲੈ ਸੂਟ ਤਾਂ ਤੈਨੂੰ ਚਾਚੇ ਦਾ ਦਬਾ ਕੇ ਨਹੀਂ ਦਿੰਦੇ ਏਸੀ ਦੱਸ ਤੂੰ ਕੀ ਕਰਨਾ ਨਹੀਂ ਕਰਨਾ ਕਿਉਂ ਨਹੀਂ ਹੈਗਾ ਆ ਦੇਖ ਲੈ ਕਿਵੇਂ ਧੁੱਪ ਪਈ ਜਾਂਦੀ ਹੈ ਨਜ਼ਾਰੇ ਨੇ ਏਸੀ ਚ ਤਾਂ ਆਪਣੀ ਧੁੱਪ ਕਰਾਉਂ ਦੀ ਤੁਰੀ ਹੁਣ ਲੈ ਜਾਓ ਜੀ ਤੁਸੀਂ ਅੰਦਰ ਅਸੀਂ ਬੈਠ ਕੇ ਮੜੇ ਜ਼ਰੂਰੀ ਗੱਲ ਕਰਨੀ ਹੈ ਹਾਂ ਕੋਈ ਗੱਲ ਨਹੀਂ ਕਰ ਲਓ ਇੱਧਰ ਏਸੀ ਵਾਲੇ ਚ ਬਹਿ ਜਾਓ ਆਏ ਹਾਏ ਨਹੀਂ ਪੜੇ ਨਹੀਂ ਦੇਖ ਲੈ ਬਾਹਰ ਨਹੀਂ ਸਭ ਚ ਨਹੀਂ ਏਸੀ ਵਾਲੇ ਚਾ ਲੈਣੇ ਆ ਬੈਠ ਲੈਣੇ ਆਪਾਂ ਵੀ ਚੱਲ ਨਹੀਂ ਮੈਂ ਹੀ ਕਹਿੰਦੀ ਸੀ ਮਮਾ ਇੱਥੋਂ ਨਹੀਂ ਏਸੀ ਵਾਲੇ ਚ ਬੈਠੇ ਹੁੰਦਾ ਭੈਣੇ ਕਿਉਂ ਤਾਂ ਚੱਕਰ ਆਉਣ ਲੱਗ ਜਾਂਦੇ ਨੇ ਅੱਛਾ ਤਾਂ ਹੀ ਨਹੀਂ ਤੁਸੀਂ ਲਵਾਉਂਦੇ ਹੈ ਹੋਰ ਨਹੀਂ ਭੈਣੇ ਉਹ ਤਾਂ ਗੱਲ ਤੇ ਲਵਾਲੇ ਤੇ ਮੇਰੀ ਗੱਲ ਸੁਣ ਮੈਨੂੰ ਤਾਂ ਆਪ ਹਾ ਕੁਦਰਤੀ ਹਵਾ ਜੀ ਪਸੰਦ ਹੈ ਉਹ ਤਾਂ ਇਹ ਮੇਰੀ ਸੱਸ ਬੜੀ ਉਹ ਹੈਗੀ ਉਸੇ ਨੇ ਲਵਾਇਆਗਾ ਧੱਕੇ ਨਾਲ ਏਸੀ ਤੇ ਦੱਸੋ ਨੇ ਲਵਾਇਆ ਹੋਰ ਹੁਣ ਉਹ ਤਾਂ ਹੋਣੀ ਇਹ ਪੰਜੀ ਨਹੀਂ ਖਰਚ ਕੇ ਰਾਜੀ ਹੈਗੀ ਤਾਂ ਏਸੀ ਦੇ ਇੰਨੇ ਪੈਸੇ ਕਿਵੇਂ ਲਾਤੇ ਉਹਨੇ ਨਹੀਂ ਆ ਸੁਣਨ ਵਾਲੇ ਕੀ ਕੇ ਬੁਲਾਈ ਸੁਣੇਗਾ ਲੈ ਹੋਰ ਇਹ ਤਾਂ ਮੈਂ ਹੁਣੀ ਲੈ ਕੇ ਆਈ ਸੀ ਭੈਣੇ ਪਹਿਲੀ ਵਾਰੇ ਪਾਇਆ ਸੀ ਵਾਸੀ ਅੱਛਾ ਕਿੰਨੇ ਦਾ ਥੋੜੇ ਸੋਹਣਾ ਲੱਗੇ ਤੈਨੂੰ ਹਾਂ ਕਿੰਨੇ ਦਾ ਗਿਆ 750 ਦਾ ਭੈਣੇ ਇਹ ਹੋਰ ਕੱਪੜਾ ਫਿਰ ਬੁਲਾਈ ਮਹਿੰਗਾ ਹੋ ਰਿਹਾ ਹੈ ਨਾ ਬੁੜੇ ਕੱਪੜਾ ਵੀ ਮਹਿੰਗਾ ਤੇ ਆ ਦੇਖ ਲੈ ਜਮੀ ਹਲਕਾ ਕੱਪੜਾ ਹੈਗਾ ਕੁਆਲਿਟੀ ਵਧੀਆ ਕੱਪੜੇ ਦੀ ਹਾਂ ਨਾਲੇ ਲੈਣਾ ਜੀ ਅੱਜ ਫੁੱਲ ਜੀ ਆ ਗਏ ਹੁਣ ਪਹਿਲਾਂ ਕੱਲੀਆਂ ਲੈਣਾ ਆ ਰਹਾ ਸੀ ਨਹੀਂ ਉਹ ਕੱਲੀਆਂ ਲੈਣਾ ਨਾ ਅੱਡ ਸੀਗਾ ਉਹਦਾ ਵੀ ਬਲੈਕ ਟ੍ਰੈਂਡ ਚੱਲ ਰਿਹਾ ਹੁਣ ਉਹ ਤਾਂ ਤੈਨੂੰ ਪਤਾ ਹੈ ਕੁੜੀਆਂ ਨੇ ਪਾ ਪਾ ਕੇ ਇੰਸਟਾ ਤੇ ਰੀਲਾਂ ਉਹ ਤਾਂ ਸੱਤੇ ਨਸ ਕਰੇ ਪਿਆ ਉਹ ਤੋਂ ਬਾਅਦ ਮੈਂ ਹੋਰ ਟ੍ਰੈਂਡ ਵਾਲਾ ਨਵੇਂ ਟ੍ਰੈਂਡ ਵਾਲੇ ਲਈ ਗਈ ਆ ਨਹੀਂ ਮੈਂ ਵੀ ਤੇਰੇ ਘਰੇ ਜਾਂਦੀ ਸੀ ਆਹੀ ਗੱਲ ਕਰਨ ਜਦੋਂ ਤੂੰ ਸਵੇਰੇ ਲੰਘੀ ਜਾਂਦੀ ਸੀ ਡਿਊਟੀ ਤੇ ਪਾਣੀ ਲੱਗ ਰਹੀ ਸੀ ਭਰਨ ਉਦੋਂ ਤੇਰੇ ਹੋਰ ਪਾਇਆ ਸੀ ਸੰਤਰੀ ਜੀ ਲੈਣਾ ਲੈ ਇੱਕ ਸੂਟ ਮਹਾ ਚੱਲ ਮੈਂ ਉਹ ਜਿਹਾ ਲੈ ਕੇ ਆਉਂਗੀ ਮੇਰੀ ਸੱਸ ਨਾਲ ਕਰੀ ਤੀ ਗੱਲ ਮਹਾ ਰਵਾਜ ਚੱਲ ਰਹੇਗਾ ਨਹੀਂ ਉਹੀ ਮਾੜੀ ਨੀਤ ਦੀ ਰੀਤ ਰਹਿ ਗਈ ਇਹਨਾਂ ਦੀ ਤਾਂ ਉਹਦੀ ਜਵਾਬ ਦੇਗੀ ਕਹਿੰਦੀ ਕੀ ਕਰੇਗੀ ਕਹਿੰਦੀ ਉਹਦੇ ਪਿੱਛੇ ਕਾਹਨੂੰ ਲੱਗਦੇ ਫਰਾਣਾ ਤੇ ਉਹ ਬਹੁਤ ਕੁਝ ਬੋਲੀ ਮੈਨੂੰ ਤਾਂ ਨਹੀਂ ਇਹ ਸੱਸਾਂ ਤਾਂ ਹੀ ਕਰਦੇ ਹੁੰਦੀਆਂ ਨੇਗੀਆਂ ਆ ਮੇਰੇ ਲਈ ਵੀ ਹੀ ਕਰਦੀ ਹੁੰਦੀ ਹੈ ਮੈਂ ਤਾਂ ਉੱਪਰ ਦੀ ਹੋ ਕੇ ਲਿਆਉਂਦੀ ਹਾਂ ਬਈ ਕੱਪੜੇ ਤਾਂ ਪਾਉਣੇ ਹੀ ਨੇ ਹੁਣ ਜੇ ਹੁੰਨੀ ਪਾਵਾਂਗੇ ਫਿਰ ਬੁੜੇ ਹੋ ਕੇ ਪਾਉਣੇ ਨੇ ਨਾਲੇ ਤੈਨੂੰ ਪਤਾ ਤਾਂ ਹੈਗਾ ਮੈਂ ਤਾਂ ਸਵੇਰੇ ਹੋਰ ਪਾਉਣੀ ਆ ਦੁਪਹਿਰੇ ਹੋਰ ਪਾਉਣੀ ਆ ਤੇ ਅੱਥਲੇ ਹੋਰ ਪਾਉਣੀ ਆ ਵਾਧੂ ਸੂਟ ਨੇ ਮੇਰੇ ਕੋਲ ਤਾਂ ਨਹੀਂ ਤੂੰ ਤਾਂ ਡਿਊਟੀ ਕਰਦੀ ਐ ਫੇਰ ਅੜੀਏ ਮੈਂ ਤਾਂ ਘਰ ਦੇ ਕੰਮ ਕਰਨ ਜੋਗੀ ਆ ਇੱਕ ਮੇਰੇ ਘਰ ਵਾਲਾ 40000 ਤੱਕ ਕਮਾ ਲੈਂਦਾ ਵਿੱਚੋਂ ਮੈਨੂੰ 5000 ਸੂਟਾਂ ਨੂੰ ਵੀ ਨਹੀਂ ਦਿੰਦਾ ਹੈਗਾ 6 ਮਹੀਨੇ ਹੋ ਗਏ ਮੈਨੂੰ ਤਾਂ ਸੂਟ ਲਿਆਈ ਨੂੰ ਫੇਰ ਕੀ ਹੋਰ ਕੀ ਫਾਇਦਾ ਤੇਰੇ ਘਰ ਵਾਲੇ ਦਾ ਕੰਮ ਕਰਨ ਦਾ ਨਹੀਂ ਮੇਰੀ ਗੱਲ ਸੁਣ ਪੈਸੇ ਪੂਸੇ ਤਾਂ ਮੈਂ ਆਪੇ ਕਢਵਾ ਲੂੰਗੀ 4-5000 ਰੁਪਏ ਮਾਰ ਕੇ ਪੱਤੇ ਤੂੰ ਮੇਰੇ ਨਾਲ ਮੰਡੀ ਵਗ ਜਾਈਂ ਕਿਹੜੀਏ ਲੈ ਮੇਰੇ ਕੋਲੇ ਤਾਂ ਹੁਣ ਚੱਲ ਚਾਹੀਦੀ ਹੁਣ ਸਿੱਖੋ ਦੁਪਹਿਰੇ ਨਹੀਂ ਨਹੀਂ ਆਪਾਂ ਚੱਲਾਂਗੇ 3-4 ਵਜੇ ਤੱਕ ਆ ਤਾਂ ਖੜਿਆ ਬਰੇਟਾ ਅੜੀਏ ਨਾਲੇ ਆਧਾਰ ਕਾਰਡ ਲੈ ਜਾਗੇ ਵੀ 10 ਰੁਪਏ ਬਚ ਜਾਣਗੇ ਆਪਣੇ ਨਹੀਂ 10 ਰੁਪਏ ਦੀ ਤਾਂ ਕੀ ਗੱਲ ਹੈ ਜੇ ਸੂਟ ਲੈ ਕੇ ਆਉਣੇ ਨੇਗੇ ਹੁਣ ਕਿਰਾਏ ਵੀ ਨਹੀਂ ਲਾ ਸਕਦੇ ਦੱਸ ਆਪਾਂ ਨਹੀਂ ਹਾਂ ਇਹ ਤਾਂ ਪਤੀ ਗਿਆ ਮੈਨੂੰ ਤਾਂ ਪੂਰੇ ਸੂਰੇ ਪੈਸੇ ਦੇ ਕੇ ਭੇਜਣਗੇ ਇਹ ਤੈਨੂੰ ਪਤਾ ਤਾਂ ਹੈਗਾ ਇਹਨਾਂ ਦਾ ਨਹੀਂ ਭੈਣੇ ਜੇ ਤਾਂ ਸੂਟ ਲਿਆਉਣੇ ਨੇ ਫਿਰ ਤਾਂ ਚੱਜ ਦੇ ਲਈ ਉੱਥੇ 2-250 ਵਾਲੇ ਤੇ ਨੜਗ ਜੀ ਜਾ ਕੇ ਲੈ ਮੈਂ ਤਾਂ 1500 ਤੋਂ ਘੱਟ ਸੂਟ ਨਹੀਂ ਲੈਂਦੀ ਮੈਂ ਤਾਂ ਐਨ ਵਧੀਆ ਕੁਆਲਿਟੀ ਦਾ ਸੂਟ ਲੈ ਕੇ ਆਉਂਗੀ ਇਹ ਤਾਂ ਸਾਰੀ ਉਮਰ ਇਹਨਾਂ ਤਾਂ ਹੀ ਕੰਜਰਖਾਨਾ ਰਹੂਗਾ ਮੈਂ ਮਰਦਾ ਥੋੜੀ ਐ ਮੈਂ ਤਾਂ ਇੱਕ ਵਾਰੀ ਤੇਰੀ ਸੱਸ ਨਾਲ ਵਾਗੀ ਸੀਗੀ ਉਹ ਤਾਂ ਜਰੂਰ ਕੜਾ ਤਾਂ ਮੇਰਾ ਉੱਥੇ ਆ ਕੇ ਪਤੇ ਉੱਥੇ ਆ ਕੇ 2-250 ਵਾਲੇ ਤੇ ਡਿੱਗ ਗਈ ਆ ਕੇ ਸੂਟ ਤੇ ਉਹਨਾਂ ਨੂੰ ਵੀ ਉਹਨਾਂ ਨਾਲ ਲੱਗੀ ਜਿੱਦਣ ਕਹਿੰਦੀ ਇਹ ਤਾਂ ਰੇਟ ਘੱਟ ਕਰ ਦੂ ਵੀ ਉਹ ਤਾਂ ਜਵਾ ਉਹ ਚੋ ਕੀ ਘੱਟ ਕਰਨਗੇ ਉਹ ਨਹੀਂ ਮੇਰੀ ਸੱਸ ਦਾ ਤਾਂ ਭੈਣੇ ਆਹੀ ਪੰਗਾ ਹੁੰਦਾ ਮੈਂ ਤਾਂ ਕੀ ਦੱਸਾਂ ਤੈਨੂੰ ਹੁਣ ਮੇਰੇ ਤਾਂ ਪੇਕੇ ਵੀ ਕਹਿੰਦੇ ਨੇ ਕਹਿੰਦੇ ਨੰਗਾ ਦੇ ਕਿੱਥੇ ਮੰਗਤੀ ਤੂੰ ਵਿਆਹਤੀ ਪਛਤਾਉਂਦੇ ਨੇਗੇ ਤੂੰ ਮੇਰੀ ਗੱਲ ਸੁਣ ਕੁੜੇ ਹੁਣ ਤਾਂ ਤੂੰ ਦੁਪਹਿਰਾ ਹੋਰੇ ਘਰੇ ਜਾ ਤੂੰ ਐ ਕਰੀ 2:30-3 ਵਜੇ ਪਾਲੀ ਕੱਪੜੇ ਕੋਈ ਹੋਰ ਕਿਸੇ ਸੀ ਆਏਗੀ ਲੈ ਹੁਣ ਤਾਂ ਇਹਨਾਂ ਕੇ ਪਾ ਕੇ ਆਈਆਂਗੀ ਮੈਂ ਤਾਂ ਫਿਰ ਇਹੀ ਲੈ ਜੂੰਗੀ ਬੜੇ ਮੰਡੀ ਕਿਹੜਾ ਦੇਖੂਗਾ ਆਪਾਂ ਕਿਹੜਾ ਬਰਾਤ ਚ ਜਾਣੇਗਾ ਨਹੀਂ ਬਰਾਤ ਨਹੀਂ ਨਲਿਆ ਸੂਟ ਦਾ ਟ੍ਰੈਂਡ ਹੈ ਜਿਹੜਾ ਮੈਂ ਪਾ ਰੱਖਿਆਗਾ ਤੇ ਮੈਨੂੰ ਲੱਗਦਾ ਬੜੇ ਟ੍ਰੈਂਡ ਟੁੰਡ ਵਾਲਾ ਹੈ ਨਹੀਂਗਾ ਕੋਈ ਪੁਰਾਣੇ ਰਿਵਾਜ ਦੇ ਨੇ ਸਾਰੇ ਇਹ ਜੇ ਚੱਲ ਕੋਈ ਨਹੀਂ ਇਹੀ ਪਾਲੀ ਤੂੰ ਤੂੰ ਮੇਰੀ ਗੱਲ ਸੁਣ ਤੂੰ ਉਦੋਂ ਆਪਣੇ ਘਰ ਵਾਲੇ ਨੂੰ ਕਹਿ ਦੇ ਉਦੋਂ ਆਉਂਗੀ ਮੈਂ ਆਧਾਰ ਕਾਰਡ ਚੱਕ ਲਈ ਨਾਲੇ ਉਦੋਂ ਚੱਲਾਂਗੇ ਆਪਾਂ ਨਹੀਂ ਉਹਨਾਂ ਟਾਈਮ ਇਹਨਾਂ ਨੂੰ ਬਣਾ ਲਾਂ ਮਿੱਠੇ ਪੁੱਛ ਮਾਰਦਾ
ਚੱਲ ਕੋਈ ਨਾ ਮਨਾ ਲੈ ਜੇ ਮੰਨਦੀ ਹੈ ਨਾਲੇ ਮੈਂ ਤੈਨੂੰ ਦੁਬਾਰੇ ਫੇਰ ਕਹਿ ਰਹੀ ਹਾਂ ਵੀ ਚਾਜੇ ਦਾ ਸੂਟ ਲਈ ਤੇਰੇ ਤੇ ਵਧੀਆ ਹੀ ਲੈ ਲਈ ਉਹਨਾਂ ਕੋਲ ਚੱਜ ਦਾ ਲੈ ਕੇ ਆਉਂਗੀ ਮੈਂ ਤਾਂ ਆਹੋ ਤੇ ਮੈਨੂੰ ਸਾਰੀ ਮੰਡੀ ਆਉਂਦੀ ਹੈ ਨਾ ਨਾ ਕੋਈ ਗੱਲ ਨਹੀਂ ਆਹੋ ਕਿਤੇ ਉੱਥੇ 250 ਸੌ ਡਿੱਗੂ ਵੀ ਮੇਰੀ ਭੇਜਤੀ ਹੋਊਗੀ ਨਾਲ ਹਾਂ ਹਾਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਚੰਗਾ ਫਿਰ ਚੰਗਾ ਚੰਗਾ ਮਿੰਟ ਸਾਰੀ ਮੰਡੀ ਜਾਣਦੀ ਹੈ ਵੱਡੀ ਵੀ ਨਾ ਡੰਡਣਾ ਇੰਨਾ ਵੀ ਤੇਰਾ ਮਹਿੰਗਾ ਸੂਟ ਨਹੀਂ ਜਿੰਨੀਆਂ ਤੂੰ ਪਾਡੀਆਂ ਮਾਰ ਗਈ 700 ਰੁਪਏ ਦੇ ਕਿੱਥੇ ਸੀ ਇਹ ਸੂਟ ਲੈ 250 ਦੇ ਤਾਂ ਸੂਟ ਮਿਲਦੇ ਨੇ ਮੰਡੀ 'ਚ ਇਹ ਉਈ ਤੇਰ ਦੀ ਫਿਰਦੀ ਹੈਗੀ ਉਏ ਹੈ ਪਰ ਮੈਂ ਤਾਂ ਇਹਦੇ ਨਾਲ ਮਤਲਬ ਦੀ ਮਾਰੀ ਜਾਂਦੀ ਹਾਂ ਇਹਨੂੰ ਮਾੜੀ ਜਿਹੀ ਨੌਲੇਜ ਹੈਗੀ ਸੂਟ ਸਾਟ ਖਰੀਦਣ ਦੀ ਇਦੋਂ ਬਾਅਦ ਨਹੀਂ ਜਾਂਦੀ ਹੈਗੀ ਮੈਂ ਇਹਦੇ ਨਾਲ ਤਾਂ ਫੁਕਰੀਏ ਬੜਾ ਹੀ ਹੈ ਪੂਰੀ ਪੈ ਜਾਂਦੀ ਹੈ ਅੰਦਰ ਕਿਹੜੀ ਏਸੀ 'ਚ ਪੈਣ ਦੇਣਗੇ ਮਾਂ ਪੁੱਤ ਮੈਨੂੰ ਮੇਰੀ ਸੱਸ ਮੇਰੀ ਗੁਤਨੀ ਨਾ ਫੜ ਲੇ ਕਿਤੇ ਜਾਣ ਸਾਰ ਨੀ ਕਿਧਰੇ ਦੀ ਫੜਦੀ ਗੁਤਨੀ ਨਾਲੇ ਇੰਨੇ ਮਹਿੰਗੇ ਸੂਟ ਨੇ ਮੇਰੇ ਕਰਕੇ ਸਸਤੇ ਲਾ ਲਏ ਉਹਨਾਂ ਨੇ ਨਹੀਂ ਤਾਂ 2000 ਦੇ ਲਾਉਣੇ ਸੀ ਤੈਨੂੰ ਤਾਂ ਹਾਂ ਉਹ ਵਰਾਇਟੀ ਤਾਂ ਵਧੀਆ ਲੱਗਦੀ ਆ ਹਨਾ ਆਹੋ ਆ ਜਾ ਚੰਗਾ ਮੇਰੇ ਨਾਲ ਮੇਰੇ ਘਰੇ ਆ ਜਾ ਹਾੜੇ ਬਣ ਕੇ ਮੇਰੀ ਸੱਸ ਕੁਸ ਕਹਿਣ ਲੱਗੀ ਸੰਭਾਲ ਤਾਂ ਲਏਂਗੀ ਤੂੰ ਨਹੀਂ ਮੇਰੇ ਤੇ ਸਾਰੇ ਕੰਮ ਪਏ ਨੇ ਨਹੀਂ ਆ ਕੇ ਕਰ ਲਈ ਅੜੀਏ ਤੇਰੇ ਕੰਮਾਂ ਨੂੰ ਦੱਸ ਤੂੰ ਮੈਂ ਕਰਾ ਦਿੰਦੀ ਫੇਰਾ ਤੇਰੇ ਕੰਮ ਆਹੋ ਆ ਜਾ ਦੇਖ ਦੇ ਦੇ ਚੱਲ ਤੇ ਬਾਹਰ ਵੀ ਤੁੰਡੀ ਛੱਡ ਰੱਖੇ ਰਹੋ ਸਿਖਰ ਦੁਪਹਿਰੇ ਨਹੀਂ ਉਹ ਬੈਠੀ ਮੇਰੀ ਸਸਤਾ ਬਰਾਂਡੇ 'ਚ ਜਾਣ ਕੇ ਹੁਣ ਏਸੀ 'ਚ ਨਹੀਂ ਬੈਠੀ ਜਾਣ ਕੇ ਹੁਣ ਸਾਰੇ ਸੂਟ ਦੇਖੂਗੀ ਮੇਰੇ ਵੀ ਕਿੰਨੇ ਕਿੰਨੇ ਰੁਪਏ ਲਾਇਆ ਜੀ ਫਿਰ ਦਿਖਾ ਦੀ ਤੈਨੂੰ ਵੀ ਸੰਗ ਹੈ ਕੋਈ ਨਹੀਂ ਸੰਗ ਨਹੀਂ ਹੈਗਾ ਅੜੀਏ ਡਰ ਲੱਗਦਾ ਡਰ ਨਾ ਕਾ ਤੂੰ ਸੂਟ ਤਾਂ ਪਾਉਣੇ ਹੀ ਨਹੀਂ ਕੱਲ੍ਹ ਨੂੰ ਫਿਰ ਤੈਨੂੰ ਖਾਣ ਤੋਂ ਵੀ ਰੋਕੂਗੀ ਤੂੰ ਸੰਭਾਲ ਲਈ ਗੱਲ ਆ ਜੇ ਤੂੰ ਆਪੇ ਸੰਭਾਲ ਗਈ ਲੈ ਅੱਡਾ ਲਫਾਫਾ ਭਰੀ ਆਉਂਦੀ ਹੈ ਪਤਾ ਨਹੀਂ ਕੀ ਕੁਛ ਲਿਆਈਏ ਗਈ ਤਾਂ ਸੂਟ ਲੈਣੀ ਸੀ ਦੇਖਦੀ ਹਾਂ ਇੱਕ ਲਿਆਈਏ ਕਿ ਦੋ ਲਿਆਈਏ ਆਏ ਹੁੰਦੇ ਨੇ ਤੁਮਕ ਤੁਮਕ ਤੁਰੀਆਂ ਮੰਮੀ ਸ਼ੁਕਰਾ ਤੂੰ ਇਹ ਬੈਠੀ ਆ ਗਈ ਏਸੀ ਚ ਨਹੀਂ ਬੈਠੀ ਸੱਚ ਨਹੀਂ ਮੈਂ ਤਾਂ ਬੈਠੀ ਨਹੀਂ ਮੈਂ ਗੇਟ ਖੁੱਲਾ ਪਿਆ ਕੋਈ ਮਾੜਾ ਮੰਗਤ ਆ ਜਾਂਦਾ ਹੁੰਦਾ ਅੰਦਰ ਬੈਠੀ ਨੂੰ ਪਤਾ ਨਹੀਂ ਲੱਗਦਾ ਵਧੀਆ ਕਰਿਆ ਉਹ ਵੀ ਮੈਂ ਇੰਨੀ ਗਰਮੀ ਚ ਆ ਕੇ ਇੱਕੋ ਦਮ ਏਸੀ ਚ ਜਾਂਦੀ ਫਿਰ ਨਾ ਕਰਮ ਸਰਦ ਜਾ ਹੋ ਜਾਂਦਾ ਆਹ ਇੱਕ ਸੂਟ ਲੈ ਕੇ ਆਈ ਆ ਮੈਂ ਦੋ ਆਪਦੇ ਨਹੀਂ ਹੋਰ ਪ੍ਰੀਤ ਵਿਚਾਰੀ ਜੋਨ ਦੀ ਬਸਦੀ ਰਹੇ ਇਹ ਆਹ ਦਿੱਕ ਤਾਂ ਕਾਲੇ ਰੰਗ ਦਾ ਸੂਟ ਹੈਗਾ 1000 ਰੁਪਏ ਦਾ ਆਇਆ 1000 ਰੁਪਏ ਦਾ ਹੋਰ ਨਹੀਂ ਇੰਨਾ ਮਹਿੰਗਾ ਸੂਟ ਲੈ ਮਹਿੰਗਾ ਵੀ ਇਹ ਆ ਦੇਖ ਲੈ ਨਿਊ ਟ੍ਰੈਂਡਿੰਗ ਸੂਟ ਹੈਗਾ ਤੇ ਕੱਪੜਾ ਦੇ ਕੁਆਲਿਟੀ ਦਾ 1300 ਦਾ ਲਾਉਂਦੀ ਸੀ ਤਾਂ ਇਹਦਾ ਮੇਰੇ ਨਾਲ ਨਹੀਂ ਲੱਗਾ ਹਾਂ ਆ 2000 ਦਾ ਸੂਟ ਤੇ ਆ ਵੀ 1000 ਦਾ ਲਵਾ ਕੇ ਨਹੀਂ ਆ ਆ ਦੇ ਕਿ ਇਹ ਹੈਗਾ ਪੀਲੀ ਸਲਵਾਰ ਇਹਦੇ ਨਾਲ ਨਹੀਂ ਇੰਨਾ ਮਹਿੰਗਾ ਅੱਜ ਤੱਕ ਮੈਂ ਨਹੀਂ ਪਾਇਆ ਕੱਪੜਾ 2-250 ਤੋਂ ਵੱਧ ਨਹੀਂ ਕੱਪੜਾ ਪਾਇਆ ਹੈਗਾ ਲੈ 1000-1000 ਦੇ ਸੂਟ ਪਾ ਕੇ ਦੱਸ ਤੂੰ ਕਿੱਥੇ ਜਾਏਂਗੀ ਮੰਮੀ ਮੈਂ ਉੱਥੇ ਬੇਇੱਜ਼ਤੀ ਕਰਾਉਣੀ ਸੀਗੀ ਆਪਦੀ 2-250 ਵਿੱਚ ਜਾਂਦੀ ਮੈਂ ਉੱਥੇ ਅੱਛਾ ਨਾ ਜਿਹੜੇ ਹੋਰ ਲੋਕ ਖਰੀਦਦੇ ਨੇ ਸਸਤੇ ਆਪ ਨੇ 250 ਵਾਲੇ ਪਾਈ ਬੈਠੀਆਂ ਐ ਹੁਣ ਨਾ ਫਿਰ ਇਹ ਕਿਹੜਾ ਨਿਕਲ ਕੇ ਫਸਦਾ ਨਹੀਂ ਅੱਜ ਕੱਲ 250 ਦਾ ਜਿਹੜਾ ਸੂਟ ਆਉਂਦਾ ਹੈ ਅੱਜ 700-800 ਤੋਂ ਘੱਟ ਸੂਟ ਹੀ ਨਹੀਂ ਹੁੰਦਾ ਕੋਈ ਹੋਰ ਹੁਣ ਨਹੀਂ ਤੂੰ ਬੈ ਜਾ ਤੂੰ ਨਾ ਜ਼ਿਆਦੇ ਵਡਾਈਆਂ ਮਾਰ ਤੇਰੇ ਕੋਲ ਤਾਂ ਪੈਸਾ ਵਾਧੂ ਅਮਣ ਮੱਤੀ ਮਾਇਆ ਸੋਡੇ ਤਾਂ ਜੇ ਤੂੰ 4-4 ਹਜ਼ਾਰ ਵਾਲੇ ਪਾ ਲਈ ਪੈਸੇ ਦੀ ਗੁਲ ਕਿਹੜੇ ਹੈ ਨਹੀਂ ਇਹਦੇ ਤਾਂ ਸੁੱਖਣ ਦਾ ਘਰ ਵਾਲਾ ਕਮਾਉਂਦਾ ਹੈਗਾ ਅਗਲੀ ਨੂੰ ਹੱਥੇ ਸੂਟ ਲਿਆਉਂਦਾ ਨਾ ਫਿਰ ਹੋਰ ਕਰੇ ਖਰਚ ਨਹੀਂ ਹੈਗੇ ਜੇ ਪੈ ਘਰ ਵਾਲਾ ਦੇ ਪੈਸੇ ਕਮਾਉਂਦਾ ਫਿਰ ਸਾਰੇ ਪੈਸੇ ਸੂਟਾਂ ਦੀ ਲਾਉਣੇ ਨੇ ਮੈਂ ਕੋਈ ਨਾ ਮੰਮੀ ਹੁਣ ਲਿਆ ਕੇ ਕਰੇ ਇਹ ਗੱਲ ਕਰਦੀਆਂ ਐ ਵੀ ਸੂਟ ਤਾਂ ਪਾਉਣੇ ਹੀ ਨਹੀਂ ਇਹ ਤਾਂ ਨਹੀਂ ਵੀ ਉਹੀ ਕਸਾਈ ਆ ਉਹ ਅਗਲੀ ਤਾਂ ਕਹਿਣਗੇ ਵੀ ਅਗਲੇ ਦੇ ਘਰ ਦਾ ਉਹ ਮੁਲਾਜ਼ਮ ਲੱਗੇ ਹੋਏ ਤੇ ਆਪ ਦੇਖ ਲੈ ਕੱਪੜੇ ਕਰੇ ਪੱਟ ਅੱਛਾ ਨਵੇਂ ਤਾਂ ਫਿਰ ਸਦੀ ਨਵੇਂ ਰਹਿਣਗੇ ਤੇ ਹੋਰ ਕੀ ਹੋਣਗੇ ਵੀ 15 ਦਿਨਾਂ ਬਾਅਦ ਹੋਰ ਲਿਆਉਂਗੀ ਮੈਂ ਉਹ 15 ਦਿਨਾਂ ਬਾਅਦ ਹੋਰ ਉੱਥੇ ਬਹਿ ਜਾਂਦੀ ਦੁਕਾਨ ਤੇ ਲੋੜੇ ਨਹੀਂ ਜਿੱਦਾਂ ਆਉਣ ਦੀ ਸਮੇ ਜਾਂਦੀ ਪਾਈ ਜਾਂਦੀ ਪੈਸੇ ਸੀ ਭਜਾਈ ਜਾਂਦੇ ਉੱਥੇ ਦੁਕਾਨ ਤੇ ਹੈ ਭਜਾਵੇ ਕਰੋਗੇ ਬੂ ਮੈਂ ਮਰ ਜਾਨੀ ਤੂੰ ਤਾਂ ਇਹਦੇ ਮੰਗਣ ਲੱਗ ਗਈ ਤੂੰ ਇਹਦੀ ਕੀ ਰੀਸ ਕਰੇਂਗੀ ਇਹ ਤਾਂ ਨਿਤ ਨਵਾਂ ਪਾਉਂਦੀ ਹੈ ਮੰਮੀ ਫਿਰ ਅਗਲੀ ਪਾਉਂਦੀ ਆ ਅਗਲੇ ਘਰ ਦੇ ਐਸ ਕਰੋ ਮੇਰੇ ਤਾਂ ਤੈਨੂੰ ਪੈਣੀ ਦੇ ਤਾਂ ਕਦੇ ਇੱਕ ਸੂਟ ਸਰਿਆ ਹੈਗਾ ਮੈਂ ਤਾਂ ਇਹ ਲੈ ਕੇ ਆਉਂ ਮੈਂ ਤਾਂ 15 ਦਿਨਾਂ ਬਾਅਦ ਫੇਰ ਹੁਣ 2000 ਰੁਪਏ ਲਾਈ 15 ਦਿਨਾਂ ਬਾਅਦ ਫੇਰ ਮੈਨੂੰ 2000 ਦੇ ਦਿਓ ਬਸ ਬਾੜਾ ਨਹੀਂ ਨਾ 4 ਨਾ ਦੇ ਦਈਏ ਭਾਲ ਜੇ 2000 ਨਾਲੇ 4000 ਮੇਰੀ ਗੱਲ ਸੁਣਨੀ ਆ ਚੱਕ ਲਫਾਫਾ ਜਾ ਤੇ ਚੱਕ ਸੂਟ ਆਪਦੇ ਲੈ ਜਾ ਸਾਨੂੰ ਨਹੀਂ ਲੋੜ ਆਈ ਇਹ ਸੂਟਾਂ ਦੀ ਮੈਂ ਤਾਂ ਲਿਆਉਣੀ ਆ ਅਲਮਾਰੀ 'ਚ ਲਿਆਉਣਾ ਨਾ ਤੂੰ ਕਿਉਂ ਤਰੇਂਗੀ ਇਹਨੂੰ ਫੜਾਉਣੀ ਆ ਮੈਂ ਅੱਜ ਤਾਂ ਤੂੰ 2000 ਦਾ ਸੂਟ ਪਾਉਣੀ ਹੈ ਆ ਕੇ 1000-1000 ਦੇ ਦੋ ਲਈ ਕੱਲ ਨੂੰ ਤੂੰ ਦੋ ਦੇਂਗੀ 4000 ਦੇ ਪਰ ਤਾਂ ਇਹ ਲੱਗੇ 6000 ਦੇ ਮੇਰਾ ਤਾਂ ਇਹ ਨਹੀਂ ਫੜਾਉਣੀ ਹੈ ਤੂੰ ਪੈਸੇ ਦੇ ਦੇ ਲੱਗੇ ਨੇ ਨਾ ਮੈਨੂੰ ਨਹੀਂ ਪਤਾ ਕਿਹਦੇ ਲੱਗੇ ਨੇ ਆ ਚੱਕ ਲੈ ਜਾ ਫੜ ਸੂਟ ਸਾਨੂੰ ਨਹੀਂ ਲੋੜ ਆਈ ਇਹ ਸੂਟਾਂ ਦੀ ਮਾਰ ਕਰਦੀ ਮੰਮੀ ਸੂਟ ਤਾਂ ਮੇਰੇ ਨੇ ਇਹ ਕੰਮੇ ਲੈ ਕੇ ਜਾਓਗੀ ਅੱਛਾ ਮੇਰਾ ਸੂਟ ਆ
ਖੜ ਜਾ ਨੀ ਤੂੰ ਪਹਿਲਾਂ ਦੱਸ ਚਾੜੀ ਹੋ ਕੇ ਭੱਜ ਲਈ ਤੇ ਪੈਗਾ ਤੈਨੂੰ।